तू कानू बोली जाना बिच तू दो अखर पढ़े नहीं हैगे जे दो अखर पढ़ ला देखना आई नहीं देखना पैंदा दी भी सीधा पासा केड़ा पुठा केड़ा है ऐसा पंजाबी चाहे की पता लगता भी की हुण लिखा आ हुण तां अन्ना है समझ ला वो मेरे बाप ने बथेरा जोर लाया मुंडे वो मुंडे तू पढ़ ला वे हैं ना मैं ये जड़की नहीं मन के दी वो गल वो जवाखो वो भैया देखो मर जो पता नहीं कहती चिट्ठी आ हालो मर जा की हो गया बापू जी आ चिट्ठी देखो पुत भाई कहती आई है ये आ तड़की फड़ा गया मुंडा देखो मेरे तो अर्ग जी रहा कुछ भाई बापू जी आई तो चिट्ठी है बैंक चो है बैंक चो हाँ एक मिनट कंजर घरे नहीं खड़ता है सोनू नी आउंदी माड़ा मोटा भी मैं कहां ओनू तुसी नी पूरा कह के दिंदे दस बापू जी ओ तो उठी आ ओ नी मुड़दा हैगा मैं ता कहया सी मेरी गल करा दो ओदे नाल सुनी नी हैगी किसे ने हां ओ कहंदे ए ता गल नी करना चाहंदा तेरे नाल भाई मेरे ता जी उतर रहा घर तू मैं सुनू दस नी सकदा मैं ता बहुत बुरा हाल हो रहा मेरा हां बापू जी मैं केड़ा सोखी आ मैं ता आप दुखी आ मैं दस की करा हुण ना हुण दस इनू जे लिया कंजरा तेरा बाप भरूगा हैं खाता तू गया पैसे सारे हुन लोन मैं भरा तेरा है ना बापू जी ने खाए किथे ने मैं ते नहीं समझ आंदा इन्ने पैसे पुत्र रोज दारू पी जंदा किदे कुछ ले ले अट्टे बट्टे करी जंदा मोटरसाइकिल कढ़ा ले गड्डी ले ली किदे कुछ ले ले ऐ बदीन के ठेके ते जमीन ले लियो 8-10 किले ओ सारे उधर ही लिखा दे उन्हें होर हुन करना की है ना उन्हां तो कमाया नहीं हैगा इन्हें कुछ ओ केड़ा कमाया पुत्ते ने हैं मैं तुम दसां गल जेड़े 2 रुपए कमाए ने कंजर ने गुड़मूहे कड़ते सारे आहो ए तां के सियाणे ने कहा थी ओ गल होगी हैं कहिंदी चढ़ गई कमाई जंडोलते रहिंदे खूंदे दाणे कुकड़ां नूं डोलते ओ गल कंजर ने इन्हें करी आ मैं तो कानू पढ़ दे थलाउणी इहदे तूं आहो चलो बापू जी जिहड़ी गल होगी सो होगी मिट्टी पाओ सारी गल ते मैं तां ऐ कहिंनी आ बापू जी तुसीं जाके मगर नूं लियाओ अपना घर वसदा हो जूगा आ मैं तां कन्नां नूं हथ ला ले मैं नहीं मुड़ के पेके जांदी ना मैं इहनूं किते नाल लै के जावां ओए ना ना बई ना ना अपने कने खुली छुट्टी आ आपां कोई नहीं आंदे किते हां हैं मैं बन्निया होया मैं इहनूं पाली जां मैं वी किथे आ मगर किथे आ ना ना आपो तो नहीं आ जांदा बई पर बापू जी मगर नूं लै के कौण आऊगा ਭਾਈ ਤੁਸੀਂ ਲਿਆਓ ਨਾ ਲਿਆਓ ਆਪਾਂ ਕੋਈ ਬੰਨੇ ਹੋਏ ਆ ਨੌਕਰ ਥੋੜੀ ਰੱਖੇ ਆ ਆਪਾਂ ਲਿਆਉਣ ਦੇ ਉਹਦੇ ਹਾਂ ਬਾਪੂ ਜੀ ਜੇ ਉਹ ਆਊਗਾ ਤਾਂ ਕਿਸ਼ਤ ਭਰੀ ਜਾਊਗੀ ਹਾਂ ਕਹਤਾ ਕਿਸ਼ਤ ਨਾ ਆਵੇ ਆ ਸਾਡੀ ਟ੍ਰੇਲੀ ਖੜੀ ਆ ਮੈਂ ਹੁਣ ਫੂਕ ਦੂ ਨੂੰ ਚੱਕ ਕੇ ਵੇਚ ਦੂੰਗਾ ਫਰਾਂ ਹਾਂ ਆਪੇ ਭੱਜਿਆ ਫਿਰੂਗਾ ਦਾਣੇ ਕਹਿੰਦਾ ਢੋਊਗਾ ਬਾਪੂ ਜੀ ਮੈਂ ਤਾਂ ਆਪਣੇ ਘਰ ਘਰ ਕੀ ਕਹਿੰਦੀ ਕਿਉਂ ਆਪਣੇ ਘਰ ਦਾ ਨੁਕਸਾਨ ਕਰਨਾ ਟਰਾਲੀ ਆਪਣੀ ਆ ਮਸਾ ਤਾਂ ਸੰਦ ਬਣਦਾ ਉਹ ਭਾਈ ਮੈਨੂੰ ਐਂ ਦੱਸੋ ਮੈਂ ਕਿਹੜਾ ਕਹਿਣਾ ਸੋਨੂੰ ਇਹ ਚੋਰੀ ਦੀ ਲਿਆਂਦੀ ਆ ਮਸਾ ਬਣਾਈ ਆ ਕਮਾਈ ਕਰਕੇ ਹੱਡ ਕਾਲੇ ਕਰਤੇ ਫਿਰ ਸੰਦ ਬਣੇ ਨੇ ਐਵੇਂ ਨਹੀਂ ਸੰਦ ਬਣਦੇ ਹੁੰਦੇ ਇਹਨੂੰ ਕੰਜਰ ਨੂੰ ਪਤਾ ਨਹੀਂ ਹੈਗਾ ਹਲੇ ਸਰੋਂ ਫੁੱਲ ਰਹੀ ਅੱਖਾਂ ਮੂਰੇ ਦੇ ਬਾਪੂ ਜੀ ਤਾਂ ਹੀ ਕਹਿੰਦੀ ਆ ਮੱਗਰ ਨੂੰ ਲਿਆਓ ਆਪੇ ਆ ਕੇ ਸਾਰਾ ਕੁਝ ਸਾਂਭੂਗਾ ਓਏ ਨਾ ਨਾ ਭਾਈ ਬੇਤੋਂ ਨਹੀਂ ਹਾੜੇ ਕੱਢੇ ਨੇ ਮੱਗਰ ਦੇ ਆ ਚੱਕੋ ਭਰੋ ਨਾ ਭਰੋ ਹਾਂ ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨੂਗਾ ਬਾਪੂ ਜੀ ਮੰਨ ਲਓ ਹੁਣ ਹਾਂ ਕਹਿਦਾ ਮੰਨ ਲਓ ਤੁਹਾਨੂੰ ਪਤਾ ਪੁੱਤ ਕਿੱਥੇ ਕਿੱਥੇ ਉਹਦੇ ਹਰਜਾਨੇ ਭਰੇ ਨੇ ਪੇਸੀਆਂ ਤੇ ਮੈਂ ਜਾਂਦਾ ਰਿਹਾ ਠਾਣਿਆਂ 'ਚ ਮੈਂ ਜਾਂਦਾ ਰਿਹਾ ਕੰਜਰ ਨੇ ਮੇਰੀ ਤਾਂ ਬੂਥ ਲਵਾਤੀ ਉਹਨੇ ਹਾਂ ਹੈ ਬਾਪੂ ਜੀ ਆਹੋ ਇੰਨਾ ਕੁਛ ਕਰਦਾ ਰਿਹਾ ਕਿਸੇ ਦਾ ਕੁਛ ਖੋਲਿਆ ਕਿਸੇ ਦਾ ਕੁਛ ਖੋਲਿਆ ਤਾਰਾਂ ਤਾਂ ਪਏ ਨਹੀਂ ਛੱਡਦਾ ਸੀ ਇਹੋ ਜਿਹੇ ਕੰਮ ਕਰੇ ਨੇ ਹਾਂ ਮੈਂ ਨਹੀਂ ਹਾਂ ਵੀ ਭਰਦਾ ਇਹਦੀ ਹੁਣ ਜਮਾਂ ਨਹੀਂ ਭਰਦਾ ਮੈਂ ਤਾਂ ਆਪਦੇ ਪੈਰਾਂ 'ਤੇ ਆਪ ਖੜੇ ਨਾ ਖੜੇ ਨਾ ਨਾ ਬਈ ਪਰ ਬਾਪੂ ਜੀ ਮੈਨੂੰ ਕਾਹਨੂੰ ਡੋਬਣਾ ਸੀ ਤੁਸੀਂ ਜੇ ਇਹ ਕੁਛ ਲੱਛਣ ਕਰਦਾ ਸੀ ਇਹ ਉਹ ਮੈਨੂੰ ਤਾਂ ਐਦੀ ਪੁੱਤ ਸੋਧਰ ਜੂ ਕਿਹਦੇ ਦਾ ਸੁਧਰੂਗਾ ਪਰ ਇਹ ਬੰਦਾ ਸੁਧਰਦਾ ਨਹੀਂ ਸਾਰੀ ਉਮਰ ਲੰਘ ਗਈ ਇਹਦੀ ਹਾਂ ਇਹ ਆ ਜਾਓ ਮਲੰਗਤੀ ਮੰਗਾ ਜਿਹੜਾ ਉਹ ਰਲ ਗਿਆ ਤੇਰਾ ਭਾਈ ਉਹ ਵੀ ਘੱਟ ਨਹੀਂ ਹੈਗਾ ਆਹੋ ਬਾਪੂ ਜੀ ਉਹ ਤਾਂ ਬਹੁਤ ਸਿਆਣਾ ਸੀ ਆ ਮੱਗਰ ਨੇ ਵਿਗਾੜਿਆ ਉਹਨੂੰ ਨਾ ਜੇ ਸਿਆਣਾ ਦੀ ਤਾਂ ਹੀ ਉਰੇ ਆ ਕੇ ਦਾਰੂਆਂ ਪੀਂਦਾ ਸੀ ਉਹਦੇ ਨਾਲ ਆ ਕੇ ਮੋਟਰਾਂ ਤੇ ਹੈ ਬਾਪੂ ਜੀ ਉਹਨੇ ਤਾਂ ਪਹਿਲਾਂ ਕਦੇ ਦਾਰੂ ਨੂੰ ਹੱਥ ਵੀ ਨਹੀਂ ਲਾਇਆ ਸੀ ਐ ਨਹੀਂ ਲਾਇਆ ਹਾਂ ਹੱਥ ਨਹੀਂ ਲਾਦੀ ਨਾਲੇ ਹੋ ਤੂੰ ਵੀ ਕੁੜੀਆ ਕਹਿੰਦੀ ਨਹੀਂ ਹੈਗੀ ਭਈ ਜੇ ਤੂੰ ਕਹੇ ਕਿ ਨਾ ਤਾੜ ਕੇ ਕਹੇ ਤੀਵੀਂ ਬੰਦੇ ਨੂੰ ਖੜਾ ਆਂਦੀ ਆ ਇੱਥੇ ਖੜਾ ਮਜਾਲ ਆ ਬੰਦੇ ਦੀ ਵੀ ਬੰਦਾ ਪੈਰ ਪੱਟ ਜੇ
ਬਾਪੂ ਜੇ ਘਰ ਦੇ ਨਾ ਤੀਮੀ ਦੇ ਹਿਸਾਬ ਨਾਲ ਚੱਲਣ ਦੇਣ ਬੰਦੇ ਨੂੰ ਤਾਂ ਹੀ ਆ ਉਹ ਘਰ ਦੇ ਤੇ ਕਹਿ ਲੈ ਤੂੰ ਤਾਂ ਫਿਰ ਜਨਾਨੀ ਦਾ ਗੁਲਾਮ ਬਣ ਗਿਆ ਓਏ ਨਾ ਭਈ ਕੁਛ ਮਰਜ਼ੀ ਕਰੋ ਆਪਣੇ ਬਸੋਂ ਬਾਹਰ ਮੈਂ ਤਾਂ ਚੱਲਿਆ ਹੁਣ ਗੱਲਾਂ ਕੋਈ ਮੇਰੇ ਨਾਲ ਹਾਂ ਜਮੀਨੀ ਗੱਲ ਸਮਝੀ ਨਹੀਂ ਮੇਰੀ ਲੈ ਹੱਦ ਦਾ ਦੇਖੀ ਪਰ ਉਹ ਨਾ ਪਰੋ ਮੈਂ ਨਹੀਂ ਭਰਦਾ ਹੈਗਾ ਜਿੱਥੇ ਮਰਜ਼ੀ ਜਾਓ ਤੁਸੀਂ ਉਹ ਜੜੋ ਪਰਾਂ ਮੈਂ ਦੱਸ ਕੀ ਕਰਾਂ ਸਾਰੇ ਮੈਨੂੰ ਬੋਲਣ ਲੱਗ ਜਾਂਦੇ ਨੇ ਗੱਲ ਤਾਂ ਸੱਚੀ ਹੈ ਜੇ ਬੰਦਾ ਸਹੀ ਹੋਵੇ ਨਾ ਕਾਹਨੂੰ ਜਨਾਨੀ ਨੂੰ ਸੁਣ ਔਰ ਆਨੀ ਮੇਰੀ ਗੱਲ ਸੁਣ ਨਾ ਐਂ ਭੱਜੀ ਜਾਂਦੀ ਹੈ ਤੇਰੇ ਕੋਈ ਮੰਗ ਰੁਪਿਆ ਹੈ ਬੇਬੇ ਹੁਣ ਮੈਂ ਆਪਦੇ ਕੰਮ ਨਹੀਂ ਕਰਨੇ ਉਈ ਬੋਲੀ ਜਾਂਦੀ ਹੁੰਦੀ ਆ ਤੂੰ ਕੰਮ ਨੂੰ ਤੇਰੀ ਕਿਹੜੀ ਕਮਾਈ ਉਲਝੀ ਹੋਈ ਹੈ ਮੈਨੂੰ ਐਂ ਦੱਸ ਉਹ ਬੁੜੇ ਨੂੰ ਉਂਗਲਾਂ ਲਾਉਣ ਲੱਗ ਰਹੀ ਸੀ ਭੱਜ ਭੱਜ ਜਾਂਦਾ ਸੀ ਬੁੜਾ ਕੀ ਗੱਲ ਹੋ ਰਹੀ ਤੇ ਉਦੋਂ ਨਾ ਮੈਂ ਕਾਹਨੂੰ ਉਂਗਲਾਂ ਲਾਉਣੀਆਂ ਨੇ ਬੁੜੇ ਨੂੰ ਆ ਉਂਗਲਾਂ ਲਾਉਣ ਵਾਲਾ ਕੰਮ ਤਾਂ ਬੇਬੇ ਤੇਰਾ ਮੇਰਾ ਕੋਈ ਨਹੀਂ ਵੱਧ ਘੱਟ ਨਾ ਬੋਲ ਮੂੰਹ ਸੰਭਾਲ ਕੇ ਗੱਲ ਕਰਿਆ ਕਰ ਮੇਰੇ ਨਾਲ ਨਾਲੇ ਜਾਣ ਦੀਆਂ ਫਿਰ ਮੈਨੂੰ ਮੇਰਾ ਤਾਂ ਮੂੰਹ ਬਹੁਤ ਸੰਭਾਲਿਆ ਹੋਇਆ ਤੂੰ ਦੇਖ ਕੇ ਗੱਲ ਕਰਿਆ ਕਰ ਮੈਂ ਤੈਨੂੰ ਬੁਲਾਉਂਦੀ ਨਹੀਂ ਨਾ ਤੈਨੂੰ ਬੁਲਾਉਣ ਦੀ ਲੋੜ ਨਹੀਂ ਮੈਨੂੰ ਤੈਨੂੰ ਕੀ ਲੋੜ ਹੈ ਬੁਲਾਉਣ ਦੀ ਤੂੰ ਤਾਂ ਸਿਆਪੇ ਛੇੜ ਕੇ ਪਰਾਂ ਹੁੰਨੀ ਹੈ ਬੁਲਾਉਣ ਦਾ ਮੈਨੂੰ ਪਤਾ ਹੈ ਵੀ ਮੈਂ ਤੈਨੂੰ ਕਿਉਂ ਬੁਲਾਉਂਦੀ ਹਾਂ ਨਹੀਂ ਸਿਆਪੇ ਤਾਂ ਮੇਰੀ ਜਾਨ ਨੂੰ ਪੈ ਰਹੇ ਨੇ ਜੇ ਇੰਨੇ ਹੀ ਨਾ ਆ ਬੈਂਕ 'ਚੋਂ ਆਈ ਸੀਗੀ ਆਹ ਚਿੱਠੀ ਕਹਿੰਦੇ ਲੋਨ ਭਰ ਦਿਓ ਜੇ ਨਹੀਂ ਹੈ ਤੂੰ ਭਰ ਦੇ ਲੋਨ ਕਿਉਂ ਮੈਂ ਕੀ ਲੋਨ ਕਢਾਇਆ ਤੀ ਹੈ ਦਾਦੇ ਮੈਂ ਹੁਣ ਬੈਂਕ ਵਾਲੇ ਮੈਂ ਕਿਉਂ ਭਰੂੰਗੀ ਬੈਂਕ ਆਹ ਲੋਨ ਪਰ ਮੈਂ ਕਿਹੜਾ ਕਢਾਇਆ ਸੀ ਜਿਹੜੇ ਮੇਰੇ ਮਗਰ ਪੈ ਜਾਂਦੇ ਤੁਸੀਂ ਸਾਰੇ ਤੂੰ ਪਰ ਲਾਉਣ ਤੈਨੂੰ ਪਤਾ ਹੋਣਾ ਲਾਉਣ ਦਾ ਜਾਂ ਤੇਰੇ ਬਾਪੂ ਨੂੰ ਪਤਾ ਹੋਣਾ ਬੁੜੇ ਨੂੰ ਜਿਹਦੇ ਨਾਲ ਖੜ ਕੇ ਸਲਾਹਾਂ ਕਰਦੀਆਂ ਫਿਰ ਕੋਈ ਮੈਨੂੰ ਕੀ ਪੁੱਛ ਕੇ ਲਾਉਣ ਲੈਨੇ ਹੋ ਕਿ ਦਿੰਨੇ ਹੋ ਕੋਈ ਗੱਲ ਨਹੀਂ ਫਿਰ ਅਸੀਂ ਭਰ ਦਾਂਗੇ ਤੂੰ ਕਾ ਤਾਂ ਫਿਰ ਚਿੰਬੜੀ ਜਾਂਦੀ ਆ ਮੈਨੂੰ ਆ ਕੇ ਚਿੰਬੜਾ ਕਿਵੇਂ ਨਾ ਮੈਨੂੰ ਕਿਸੇ ਗੱਲ ਦਾ ਪਤਾ ਤਾਂ ਲੱਗੇ ਵੀ ਕੌਣ ਆਉਂਦਾ ਹੈ ਕੌਣ ਜਾਂਦਾ ਹੈ ਉਧਰੋਂ ਹੀ ਮੋੜ ਦਿੰਦੇ ਨੇ ਜਿਹੜਾ ਕੋਈ ਆਉਂਦਾ ਵੀ ਅੰਦਰ ਬੁੜੀ ਨੂੰ ਪਤਾ ਨਾ ਲੱਗ ਜੇ ਕੀ ਗੱਲ ਐ ਕਰ ਬੇਬੇ ਤੂੰ ਨਾ ਗੇਟ 'ਚ ਹੀ ਬਹਿ ਜਾ ਕਰ ਚੌਂਕੀਦਾਰ ਨਹੀਂ ਬਣ ਕੇ ਜਿਹੜਾ ਕੋਈ ਆਊਗਾ ਜਾਊਗਾ ਸਾਈਨ ਕਰਾ ਲਿਆ ਕਰ ਕਾਪੀ ਤੇ ਵੀ ਇੰਨਾ ਬੰਦਾ ਇੰਨੇ ਟਾਈਮ ਤੇ ਆਇਆ ਤੇ ਇੰਨੇ ਟਾਈਮ ਤੇ ਗਿਆ ਤੇ ਪੁੱਛਿਆ ਕਰ ਵੀ ਕਾਹ ਤੋਂ ਆਇਆ ਤੂੰ ਦੇਖ ਲੈ ਕਿੱਡੀ ਹੁਸ਼ਿਆਰ ਹੈ ਤੂੰ ਕਹਿੰਦੀ ਘਰ ਛੱਡ ਕੇ ਗੇਟ 'ਚ ਬਹਿ ਜਾ ਮੈਂ ਅੰਮਾ ਮਖਤਿਆਰ ਨਾ ਕਹਿੰਦੀ ਅੰਦਰ ਕਿਉਂ ਕੀ ਗੱਲ ਮੈਂ ਕੋਈ ਉਹਦੇ ਥੋੜੇ ਘਰ ਦੀ ਕੁੱਤੀ ਪਾਲੀ ਹੋਈ ਆ ਵੀ ਮੈਂ ਬਾਹਰ ਥੋੜੇ ਘਰ ਦੀ ਰਾਖੀ ਰੱਖਾਂ ਫਿਰ ਸੂਹਾ ਤਾਂ ਤੂੰ ਕੁੱਤਿਆਂ ਵਾਂਗੂ ਹੀ ਲੈਨੀ ਆ ਮੇਰੀ ਗੱਲ ਸੁਣ ਲੈ ਵੱਧ ਘੱਟ ਨਾ ਬੋਲ ਖਾਖਾਂ ਪਾੜ ਦੂੰ ਉੱਤੋਂ ਹੀ ਚੱਲਦੀ ਐ ਕੁੱਤਿਆਂ ਤੋਂ ਬਿਨਾਂ ਨਹੀਂ ਬੋਲਦੀ ਆ ਹੱਥ ਬੰਨੇ ਬੇਬੇ ਮੈਂ ਤੈਨੂੰ ਬੁਲਾਉਂਦੀ ਨਹੀਂ ਤੂੰ ਮੈਨੂੰ ਬੁਲਾਣਾ ਠੀਕ ਹੈ ਨਾ ਆਪਦਾ ਕੰਮ ਕਰ ਲੈ ਜਾ ਕੇ ਤੈਨੂੰ ਸਰ ਜਾਂਦਾ ਹੈ ਚੁੱਪ ਕਰਕੇ ਮਿੰਨੀਆਂ ਛੁਰੀਆਂ ਚਲਾਉਣੀ ਐ ਮੈਂ ਬੋਲਦੀ ਆ ਚਾਰ ਜਣਾਂ ਨੂੰ ਸੁਣਦੀ ਆ ਨਾਲੇ ਬੁਰੀ ਲੱਗਦੀ ਆ ਨਹੀਂ ਬੇਬੇ ਤੂੰ ਚੰਗੀ ਕਿਹਨੂੰ ਲੱਗਦੀ ਆ ਆਂਢ ਗੁਆਂਢ ਨਾਲ ਤੂੰ ਨਹੀਂ ਕਰਦੀ ਰਿਸ਼ਤੇਦਾਰਾਂ ਨਾਲ ਤੂੰ ਨਹੀਂ ਕਰਦੀ ਘਰਦਿਆਂ ਨਾਲ ਤੂੰ ਨਹੀਂ ਕਰਦੀ ਚੰਗੀ ਕਿਹਨੂੰ ਲੱਗਦੀ ਆ ਤੂੰ ਨਹੀਂ ਤੇਰੀ ਵਜ੍ਹਾ ਨਾਲ ਸਾਰਾ ਕੁਝ ਹੋਇਆ ਇਹ ਤੇਰੀ ਵਜ੍ਹਾ ਨਾਲ ਜਦ ਤੂੰ ਬੋਲਦੀ ਐ ਸਰੀਕ ਤਮਾਸ਼ਾ ਦੇਖਦੇ ਨੇ ਰਿਸ਼ਤੇਦਾਰਾਂ ਨੂੰ ਪਤਾ ਹੈ ਵੀ ਸੀਬੋ ਲੜਦੀ ਐ ਤੈਨੂੰ ਕੌਣ ਜਾਣੇ ਵੀ ਤੂੰ ਵੀ ਲੜਦੀ ਐ ਕਿਸੇ ਨਾਲ ਨਹੀਂ ਬੇਬੇ ਮੇਰੇ ਮੂੰਹ ਤਾਂ ਜਵਾਨ ਨਹੀਂ ਸੀ ਆ ਤੂੰ ਹੀ ਬੋਲਣ ਲਈ ਐ ਤੂੰ ਹੀ ਨਹੀਂ ਘੱਟ ਹੈਗੀ ਆਹ ਹਾ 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 ਸ਼ਾਬਾਸ਼ ਤੇਰੇ ਦੇਖ ਲੈ ਕਿਵੇਂ ਮੈਨੂੰ ਕਹਿੰਦੀ ਐ ਤੂੰ ਹੀ ਲਾਈਆਂ ਬੋਲਣ ਕਹਿੰਦੀ ਮੇਰੇ ਤਾਂ ਜਵਾਨ ਲੱਗਦੀ ਨਹੀਂ ਤੇਰੇ ਦਾ ਤੰਦੂਆ ਪਿਆ ਹੋਇਆ ਤੰਦੂਆ ਤੇਰੇ ਚੱਲ ਚੰਗਾ ਜੋ ਮਰਜ਼ੀ ਆ ਆ ਖੇੜਾ ਛੱਡ ਦੇ ਮੇਰਾ ਕੰਮ ਕਰ ਲੈ ਮੈਂ ਕਰਦੇ ਹੁਣ ਕੰਮ ਤਾਂ ਨਿਬੜਦੇ ਕਦੋਂ ਨੇ ਸਾਰਾ ਦਿਨ ਖੰਡਿਆਰਾ ਪਾ ਕੇ ਰੱਖਦੀਆਂ ਹਰ ਟਾਈਮ ਖੰਡਿਆਰਾ ਪਿਆ ਪਾਇਆ ਹੈ ਹੈ ਕਦੇ ਤੋਂ ਕੰਮ ਨਿਬੜੇ ਦੇਖੇ ਜਦ ਕੱਲੀ ਨੇ ਸਾਰਾ ਕੰਮ ਮੈਂ ਕਰਨਾ ਜਿਵੇਂ ਮਰਜ਼ੀ ਕਰਾਂ ਨਾ ਕਰਾਂ ਠੀਕ ਹੈ ਨਾ ਮੇਰੇ ਜਾਨ ਨਾ ਖਾਬ ਵਾਲੀ ਆ ਮੇਰਾ ਸਿਰ ਪਹਿਲੇ ਹੀ ਉੱਠਿਆ ਪਿਆਗਾ ਹੋਰ ਨਾ ਦਿਮਾਗ ਖਰਾਬ ਕਰ ਮੇਰਾ ਜਾਣ ਦੇ ਮੈਨੂੰ ਤੇਰੇ ਬਾਪ ਨੂੰ ਲਾ ਲੈ ਕੰਜਰ ਨੂੰ ਨੌਕਰ ਹਾਂ ਜਿਹਨੂੰ ਤੂੰ ਇੱਥੇ ਭੇਜੀ ਹੈ ਮੇਰੇ ਕੋਲੇ ਹੋਰ ਕੀ ਉਹੀ ਗੱਲ ਹੈ ਕਿ ਚਾਰ ਨੌਕਰ ਲੱਗੇ ਹੋਏ ਤੇਰੇ ਵਾਸਤੇ ਵੀ ਕੰਮ ਕਰਨਗੇ ਤੇਰਾ ਕੋਈ ਚਾਰ ਪਾਉਣਾ ਹੈ ਇੱਥੋਂ ਕੰਮ ਕਰਾਉਣ ਦੀ ਮਾਰੀ ਨਹੀਂ ਲਿਆਂਦੀ ਹੈ ਤੂੰ ਤੇਰਾ ਮੂੰਹ ਨਹੀਂ ਦੇਖਣਾ ਮੈਂ ਹੱਦ ਹੋ ਗਈ ਤੇਰੇ ਵਾਲੀ ਜਮੀਓ ਬੌਲੀਏ ਸਮਝਦੀ ਹੈ ਮੈਨੂੰ ਤਾਂ ਵੀ ਉਈ ਤੁਰੀ ਫਿਰਦੇ ਚੱਕੀ ਰਹਿਣਾ ਤਾਂ ਮੈਂ ਵੀਰਾ ਹੋ ਓਏ ਮੈਨੂੰ ਦਵਾਈ ਦਵਾ ਲੈ ਮੇਰੇ ਤਾਂ ਬਾਅਦ 'ਚ ਨਾ ਬਾਹਲਾ ਜ਼ਿਆਦਾ ਦਰਦ ਹੋਈ ਜਾਂਦਾ ਗਾ ਪਰ ਮੈਂ ਕੀ ਕਰਾਂ ਬੀਬੀ ਜੇ ਮੇਰੀ ਗੱਲ ਸੁਣ ਸਿਆਲ 'ਚ ਕੰਮ ਨਹੀਂ ਹੋਣਾ ਹੈਗਾ ਮੇਰੇ ਤੋਂ ਨਾਲੇ ਕੰਮ ਕਣੀਆਂ ਚੱਕੋਗੇ ਨਾਲੇ ਕੀ ਪਤਾ ਬਿੰਗੀ ਬਾਹਰ ਹੈ ਜੇ ਮੇਰੀ ਬਾਂਹ ਨਾ ਸਿੱਧੀ ਹੋਵੇ ਫਿਰ ਕੀ ਕਰੂੰਗੀ ਮੈਂ ਉਹ ਸਿੱਧੀ ਸੁੱਧੀ ਤਾਂ ਆਪੇ ਹੋ ਜੂਗੀ ਐਂ ਕਰ ਫਿਰ ਪੂਰਾ ਫੀਮ ਦਾ ਖਾ ਲਾ ਹੋਰ ਜਮੀ ਕਮਾਲ ਕਰਦਾ ਪਹਿਲਾਂ ਮੈਨੂੰ ਦਾਰੂ ਪੀਣੀ ਕਹਿੰਦੇ ਹੋ ਤੇਰਾ ਬਾਪ ਵੀ ਤੂੰ ਵੀ ਹੈ ਫਿਰ ਕਰੋਗੇ ਫੀਮ ਖਾਣੀ ਮੈਂ ਨਹੀਂ ਖਾਂਦੀ ਉਹ ਦਾਰੂ ਤਾਂ ਤੂੰ ਪੀ ਲੈਂਦੇ ਫਿਰ ਉਰੇ ਪਊਆ ਪਿਆ ਹੋਣਾ ਭਾਪੇ ਵਾਲੀ ਉਹ 'ਚੋਂ ਮਾਰ ਭਰ ਕੇ ਇੱਕ ਗਲਾਸ ਜਾ ਦਰਦ ਨਹੀਂ ਹੋਊਗਾ ਬੋਲਾ ਹੋ ਰਿਹਾ ਬਈ ਉਦੋਂ ਹਾਂ ਜਮੀ ਕਮਾਲ ਕਰਦਾ ਕਹਿੰਦਾ ਦਾਰੂ ਪੀ ਲਾ ਮੈਂ ਨਹੀਂ ਭਾਈ ਪਹਿਲਾਂ ਮੈਂ ਤਾਂ ਉਹੀ ਬਦਨਾਮ ਕਰਖੀ ਆ ਉਹ ਬੀਬੀ ਕੁਛ ਨਹੀਂ ਹੋਇਆ ਬਾਹ ਨੂੰ ਹੋ ਜੂਗੀ ਲੋਟ ਤਾਂ ਉਹੀ ਮਾੜਾ ਮੋਟਾ ਡਿੱਗ ਗਈ ਤੂੰ ਉਹਦਾ ਵਜਨ ਬੁਜਨ ਆ ਗਿਆ ਮੁਸਕੀ ਹੋ ਜੂਗੀ ਲੋਟ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਹਣ ਬਈਓ ਕਾਹਨੂੰ ਬੀਬੀ ਨਾ ਯਕੀਨ ਨਹੀਂ ਹੈਗਾ ਮੈਂ ਕੁੱਟੀ ਆ ਕੰਜਰਾ ਕੁੱਟੀ ਆ ਉਹਨਾਂ ਨੇ ਉਹ ਤੈਨੂੰ ਉਹੀ ਲੱਗਦਾ ਬੀਬੀ ਆਪਾਂ ਬਾਬੇ ਕੋਲ ਚੱਲਾਂਗੇ ਕਿਸੇ ਕੋਲ ਨਾ ਬਾਬਾ ਬਾਹ ਤੋਂ ਕੋਣ ਹਟਾਊਗਾ ਜਮੀ ਕਮਾਲ ਕਰਤਾ ਤੂੰ ਉਹ ਠੀਕ ਹੋ ਜੂਗੀ ਨਾ ਬਾਈ ਮੈਂ ਨਹੀਂ ਜਾਂਦੀ ਹੈਗੀ ਬਾਬੇ ਬੁੱਬੇ ਲਵੇ ਮੈਨੂੰ ਕਿਤੇ ਡਾਕਟਰ ਦੇ ਲੈ ਚੱਲ ਮੰਗੇ ਦੇ ਕਿ ਬਾਹ ਸਾਰੀ 'ਚ ਦਰਦ ਹੋਣ ਲੱਗ ਰਿਹਾ ਹੱਡੀ ਉੱਡੀ ਟੁੱਟ ਗਈ ਮੈਨੂੰ ਤਾਂ ਲੱਗਦਾ ਕੋਈ ਐਂ ਕਰ ਫਿਰ ਕੱਲ੍ਹ ਨੂੰ ਦੇਖਾਂਗੇ ਆਪਾਂ ਅੱਜ ਤਾਂ ਛੁੱਟੀ ਆ ਹੋਰ ਮੈਂ ਆਪਾਂ ਮਰ ਜਾਂ ਇਕੱਲੇ
मैं अपना समान जा सामान लग गया थी। अच्छा हां सामता। हां वो मैं सामता मां मैं किसी बगाने बंदे हाथ ना लग जे। ठीक है वधिया। हुण तुसी मेनू आए दसो। हां ठीक हो तुसी? हां हां गड्डी ठीक है। नहीं फिर इतना काज ना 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 ना। हां ना बस ठीक है दी। देख लो। ना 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 कोई चक्कर ही नहीं। पता की है? ना हुण तां जमी गड्डी पईयां ते है। अच्छा पईयां ते? हां ओ तां ठीक है। थल्ले सपनी नाल पंगा पू अपना जाके। हां किते ओदी पूछ ना दबी जावे। दूर दिया गल्लां ने थोड़ी सस पा दू कड़मस है। मगर सिट लिया नाले दा सौरा टंगे हाया वर्तना है। आजो फिर चलो। हां बोलियो ना बस देखी ना, ना मैं जमी नहीं बोलता। आजा कल्ली आओ कल्ली आ कल्ली आ। अच्छा उतर दी हो जा। चल ठीक है। मम्मी जी सुनो की हो रहा? कुछ नहीं होया कुछ नहीं प्रौना। हाँ देख ला मंगे तेनू मैं कहा थी ना भी ओपर ही आने मेनू भी दे ना मैं ओपर ही हाँ कंजरा मेरी अम्मा हाँ फड़ के बाहर तोड़ दी कटवा दी तो मैं मंगे देख दो की फड़ ला तो ना बक्के मंगो यार छट्टी ना जी जमी ना जार नहीं किसे पासे कि मैं चाक तक उतर जा वेख नहीं होना। ओ बीबी इन्हां ने कानू कुछ कहया? बोला हो रहा मंगे ओपरी कासर हो गई थी। हाँ, भाई हूँ मैं सारी गल खुल के दसूंगा मोटर से पा समान चक के लिया ओते जाने तो बाद अखा कर लिया बघाड़ वर्गिया है ऐडा मूह कर लिया पाथी वर्गा। हां कदे मेरे घनी आओ कदे लाने दर घनी आओ कदे मेरे घनी आओ कदे लाने दर घनी आओ अच्छा भज ले फिर उतो सानू नहीं पता छोड़ने उदू बाद की होया तुस तां चक्कर खा के डिग्गिया पुछो लानदार नू। हां बुरका वड्ढण तक आई आ मेरे तक है इंदा हवा है उपरी। चुप कर जा गल्ट मड़ लो बुरका खजर दे मैं बोलदा गा। हां आ देख हुण भी हवा है हुण भी बोलदी है इहदे च। मम्मी जी तुसी मन्नो गल थोड़े च उपरी आओ मंगे बैठा की देखण लग रहे मम्मी लेके जा किते किते लेके जा किथे लेके जा आपा चल ना लेके ओ तू बेले बाबे लवे ले जाना नू। बाबे को ले जा हुण तू। ओ यार मैं केड़े बाबे को लेके आ मैनूं तां किसे बाबे दा नहीं पता। ओ नाले ते तां हैगा यार बाबा ओदे कोल लै जा ओ तां दारू पींदा। ओए इहे जां भूतां दारू पी के काबू आउंदियां ने सोफी बंदे दा कम नहीं हैगा इहे। चल फिर आ चलिए आपां दो मैं नहीं जांदा देख। मैं नहीं कुछ कहा।
यार। ओए भाई मैं ले आऊं किसे पास से? क्या ला जाए मेरा घर पूरी रहूंगी तू चल साडे घर। ले जा भाई मंगे ले जा ले जा कितना लग जाएगा आज लिए पा ले जा भाई चल लांगे किते आ जा ले जा मंगे ले जा आ जा फिर जाऊंगी बाबा ना रानू कटवारा ना अभी ने फिर जान दे चक्के ले जा परा परा ले जा तू बेड़े बाबे लवे ले जा परा करा ले थोड़ा जबान खड़ती नहीं मैं नहीं कुछ कहा ना चल अंदर आ देख ला मेरे पुत का जमी हाथ नहीं लाता है आके है भी माड़ा मोटा तू सुंबर सोर दे दस आ कोठा पा के देता दी जमी नहीं कि झाड़ू लाया भले मांस ने वो जिमें कहें ने कुत्ता भी पूछ मार के बहिंदा है भी मूर्खा तू माड़ा मोटा सुंबर के रख रे है बदीन कर लिया मैं ढाहूंगा साले नू आ सारे दरख्त बेचूंगा हाँ भी तू कुछ तो गौर रख भले मानसा मैं कित्थे कित्थे करी जाऊंगा है सिमें जान वाला हो रहा हूँ मैं ऐ तो देख ला तू भी तू सह माता जंगाल जरा तेनू करके देता मैं कानू जमी लखण नहीं है सड़े नू कानी कोडी का लखण नहीं है की आ गया हूँ ये खसमा ये नहीं खड़ जागा एक तूरा जा एक खड़ा है हेलो ਸਤਿ ਸ਼੍ਰੀ ਅਕਾਲ ਪੁੱਤ ਸਤਿ ਸ਼੍ਰੀ ਅਕਾਲ ਹੋਰ ਮੰਗੇ ਠੀਕ ਆ ਭਾਈ ਸਾਰਾ ਠੀਕ ਆ ਮਾ ਥੋੜਾ ਕੰਮ ਹੋ ਜਰੇ ਮੇਰਾ ਤਾਂ ਕਿਉਂ ਕੀ ਗੱਲ ਕਾਤੋਂ ਉਲਝ ਗਿਆ ਮੈਂ ਤਾਂ ਬੜਾ ਦੁਖੀ ਹੋ ਰਿਹਾ ਮਾ ਥੋੜਾ ਕੀ ਗੱਲ ਆ ਕਾਤੋਂ ਦੁਖੀ ਹੋ ਗਿਆ ਤੂੰ ਆਏ ਹਾਏ ਹਰੇ ਰਾਮ ਹੈ ਮੇਰੀ ਮਾਂ ਨਾ ਉਪਰੀ ਹੋ ਰਹੀ ਆ ਉਹਨੂੰ ਹੈ ਉਪਰੀ ਹੋ ਰਹੀ ਆ ਹਾਂ ਦੁਰ ਫਿੱਟੇ ਮੂੰਹ ਉਹ ਬਾਬਾ ਤਾਂ ਹੁਣ ਮੈਂ ਬਾਬਾ ਹੀ ਹਾਂ ਬਾਬਾ ਤੈਨੂੰ ਬਾਬੇ ਦੀ ਕੀ ਲੋੜ ਪੈ ਗਈ ਆ ਦੱਸ ਪਹਿਲਾਂ ਮੈਨੂੰ हाँ अच्छा अच्छा थौला पौना तो है वो तो चगी भली तो है किमें होगी उपरी नू यही जी वो तेरा भला हो जे वो भाई बाबा साढ़े पिंड पुंड चा है नहीं ती खर पा पिंड सीरी हों पहला एक लानेदारा है हाँ वो तो आप नज़ा कर ला उस कोई एड्डी खास गल नहीं होंगी हैगी सौर जी ला ला दी बी तेन ऐ हो गया होगा उधरों तो पतंदरा खेत बुढ़िया थौला करा जवाखा चक लिया और मेला लगे रहती उरे तेरा तो हल हो जूगा भाई वह फिर मैनू भी दस दे उन्हें एक दो गुरमंत्र जे तो ऐ कर ले कहता कि खास काम नहीं होंगे कहता है हाँ ये तो कहना बुढ़िया लाई लग होंदिया नहीं ये तो कहना दो चार गल् दस दे कहना बिचो दो चार सच्चिया निकल जाने इन्ने कहना कह लगे ने होर हाँ वो तू भाई ऐ करी फिर हल तो कर देंगे मैं तेन दसा गला है भाई उरे रात लानी पेगी रात लानी पेगी फिर कम होगा ये भाई हल हो जू पक्का फिर ऐ करी फिर आप घर नहीं रेंदे है आप ना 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 घर तो बुढ़िया पता लग जूगा बोलिया है तू हाँ तू मंगे ऐ करी फिर मल बन के तू ऐ करी मैं खेत आ खेत आ जी है जे तू दो दिन ठहर करके आए फिर तो मैं कहना अंत ही नहीं है आप सारिया कसर कट देंगे मखा बुढ़ी नू टली वर्गी बना देंगे होर बोल बंब वांगू है ना हाँ चल ठीक है तू आज ही खेत देखा करा ढाबन माड़ा मटोगे ठीक है चंगा ल ठीक है चंगा कोड़ी ने कत्थे लम्मा पंगा छेड़ता मैं करना कतरा कि कम ये है दस भले मानसा तू मेरे तो हूँ कम करावेगा ये वो चल देख लाँगे कोई एडा खास कम नहीं होंगे है ये होर होना हाँ वो देख ला अपना सीरी कना अं भी किसी का थौला पाता किसी तागा देता किसी किमें हाँ भाई तेन खसरा हो रहा किसी कहता तेरे पानी झारा हो रहा अं खेल चू पानी भर के देता वो बुढ़िया अं गिण लगे वे होर होना चल देखदा फायदा हो जाए किसी का रिश्तेदार ने फिर भी नहीं होर तो सारे ठीक ठाक ने पुत हूँ तो तेरा फुफड़ भी टिक रहा एक तो दो नहीं बोलता अच्छा हाँ नीशू वो तो पुत पढ़न गई है तेन पता तो हैगा वह तो तड़की जाने हथ नहीं आना है नहीं फिर होर सारा कुछ ठीक ठाक है मैं तो बहू ने तो पा रखी आपदे भाई उंगलां लाउंदियां मलांगड़े नू मार इतने तीजे दिन गेड़ा हाँ भी मैं पता इन्हें की कर दूंगा ओदियाँ लत्तां तड़वाउणियां ने ओहदा टाइम चुकाउणा है ना तू ना आई तू ना मूहरे होई हाँ होर मुलाजम भेजी
ਉਹ ਚੱਕ ਕੇ ਟਰੈਂਗਣੀ ਤੀਜੇ ਦਿਨ ਉਰੇ ਆ ਵੜਦਾ ਖਬਰ ਸਾਰਾ ਲੈਂਦਾ ਵੀ ਹਾਂ ਕੋਈ ਕੁਛ ਤੈਨੂੰ ਕਹਿੰਦਾ ਤਾਂ ਨਹੀਂ ਕੀ ਗੱਲ ਉਹ ਮੇਰੇ 'ਤੇ ਡੀ ਸੀ ਲੱਗਿਆ ਹੋਇਆ ਆਏ ਮੁਸਕਾ ਲੈਂਦਾ ਫਿਰਦਾ ਆਪਣੀ ਭੈਣ ਨੂੰ ਪੁੱਛਦਾ ਭੈਣ ਮੂਹਰੋਂ ਉਦੂ ਗਲਾ ਲਾਉਂਦੀ ਹੈ ਵੀ ਹਾਂ ਮੈਨੂੰ ਬੁੜੀ ਤੰਗ ਕਰਦੀ ਹੈ ਆਏ ਨਹੀਂ ਪਤਾ ਵੀ ਉਹਦਾ ਭਾਈ ਮਲੰਗ ਮੈਨੂੰ ਤੰਗ ਕਰਦਾ ਹੈਂ ਲੱਤ ਮੇਰੀ ਤੋੜ ਗਿਆ ਬਾਂਹ ਮੇਰੀ ਤੋੜ ਗਿਆ ਨੌਂ ਲੱਗ ਜਾਂਦਾ ਕਿਸੇ ਦਾ ਹੋਰ ਅਖੇ ਪਤੀ ਨਹੀਂ ਕੌਣ ਮਾਰ ਗਿਆ ਮੈਨੂੰ ਬੁੱਧੂ ਬਣਾ ਜਾਂਦਾ ਹੁਣ ਬੁੱਧੂ ਉਹਨੂੰ ਬਣਾਉਣਾ ਹਾਂ ਉਹਦਾ ਟਾਈਮ ਚੁਕਾਉਣਾ ਜਿਵੇਂ ਮਰਜ਼ੀ ਚੁਕਾ ਹਾਂ ਬਸ ਠੀਕ ਹੈ ਤੂੰ ਨਾ ਮੂਹਰੇ ਹੋਈ ਠੀਕ ਹੈ ਉਹਦੇ 'ਚ ਮਲੰਗ ਦੀਆਂ ਚੁਕਾ ਦੇ ਛਾਲਾਂ ਕੰਜਰ ਦੀਆਂ ਲੈ ਦੇਖ ਤਾਂ ਸੀ ਕਿਵੇਂ ਮੇਰੇ ਭਾਈ ਨੂੰ ਮਲੰਗ ਮਲੰਗ ਕਹੀ ਜਾਂਦੀ ਹੈ ਜੀ ਤਾਂ ਕਰਤਾ ਇਹਨੂੰ ਉਰੇ ਨੱਪ ਲਾ ਘਰੇ ਕੋਈ ਹੈ ਵੀ ਨਹੀਂ ਦੇਖੀਓ ਫਿਰ ਜੋ ਹੋਊਗਾ ਪੁੱਛਦੀ ਇਹਨੂੰ ਵੀ ਹਾਂ ਤੈਨੂੰ ਚਾਹੀਦਾ ਕੀ ਆ ਨਾ ਬੇਬੇ ਮੇਰੇ ਭਾਈ ਨੇ ਤੇਰਾ ਕੀ ਮਾੜਾ ਕਰਿਆ ਕਿਉਂ ਬੋਲੀ ਜਾਂਦੀ ਉਹਦੇ ਬਾਰੇ ਦੇਗਾ ਕਿਵੇਂ ਬੋਲਣ ਲੱਗੀ ਅੰਬਰਾਂ ਨੂੰ ਟਾਕੀਆਂ ਲਾਉਂਦੀ ਹੈ ਕਹਿੰਦੀ ਮੇਰੇ ਭਾਈ ਨੇ ਤੇਰਾ ਕੀ ਮਾੜਾ ਕਰਿਆ ਕਿਉਂ ਕੀ ਗੱਲ ਮੇਰਾ ਚੰਗਾ ਕੀ ਕਰਿਆ ਉਹਨੇ ਸਾਰਾ ਮੇਰਾ ਮਾੜਾ ਹੀ ਕਰਿਆ ਅਜੇ ਤੱਕ ਅੱਜ ਤੱਕ ਉਹਨੇ ਕੋਈ ਮੇਰੇ ਨਾਲ ਸਲੂਕ ਵਾਲੀ ਗੱਲ ਕਰੀ ਹੈ ਕੋਈ ਮਾਸੀ ਵਾਲੀ ਗੱਲ ਰੱਖੀ ਹੈ ਹੈਂ ਲੱਤਾਂ ਮੇਰੀਆਂ ਤੁੜ ਗਿਆ ਬਾਹਾਂ ਮੇਰੇ ਤੁੜ ਗਿਆ ਕੀ ਗੱਲ ਮੈਂ ਉਹਦਾ ਦੇਣਾ ਕੁਛ ਮੈਂ ਤਾਂ ਉਹਨੂੰ ਮਲੰਗ ਤੋਂ ਬਿਨਾਂ ਬੋਲਦੀ ਨਹੀਂ ਮੇਰੇ ਭਾਈ ਤਾਂ ਉਹ ਮਲੰਗ ਹੈ ਕੰਜਰ ਜਿਹੜਾ ਤੀਜੇ ਦਿਨ ਆਉਂਦਾ ਨਹੀਂ ਤਾਂ ਆਪਦੇ ਭਾਈ ਨੂੰ ਰੋਕ ਲੈ ਨਹੀਂ ਮੈਂ ਤਾਂ ਉਹ ਕਰੂੰ ਜਿਹੜੀ ਕਿਤੇ ਨਾ ਹੋਈ ਨਾ ਬੇਬੇ ਮੇਰਾ ਭਾਈ ਤਾਂ ਆਊਗਾ ਤੂੰ ਲਾ ਲਾ ਅੱਡੀਆਂ ਦਾ ਜ਼ੋਰ ਚਾਹੇ ਨਾ ਆਊਗਾ ਕਿਉਂ ਨਹੀਂ ਉਹਦੀ ਭੈਣ ਦਾ ਘਰ ਆ ਕਿਉਂ ਮੈਨੂੰ ਨਹੀਂ ਮਿਲਣ ਨੂੰ ਆ ਸਕਦਾ ਨਾ ਤੇਰੀ ਬੜੀ ਜਵਾਨ ਲੱਗੀ ਆ ਮੈਂ ਦੱਸਤਾ ਮੇਰਾ ਮੂੰਹ ਨਾ ਖਲਵਾ ਜਿਵੇਂ ਬੋਲਣ 'ਤੇ ਆਈ ਨਾ ਕੰਨਾਂ 'ਚ ਉਂਗਲਾਂ ਦੇ ਦੇ ਬੈਠੇਗੀ ਲੈ ਮੂੰਹ ਖਾਲੂੰਗੀ ਕਿ ਤੂੰ ਮੇਰੇ ਬੁਰਕਾ ਵੱਢੇਗੀ ਹਾਂ ਵੱਢੂੰਗੀ ਨਹੀਂ ਤੂੰ ਜਾਣ ਦੇ ਲੈ ਵੱਢ ਕੇ ਦਿਖਾ ਫਿਰ ਬੁਰਕਾ ਆ ਜਾ ਫਿਰ ਆ ਜਾ ਦੇਖ ਰਹੀ ਕਿਹਨੂੰ ਹੈ ਵੀਕ ਰਹੀ ਕਿਹਨੂੰ ਹੈ ਤੂੰ ਵੱਢ ਬੁੜਕਾ ਦੇਖਾਂ ਤੇਰੇ 'ਚ ਕਿੰਨੀ ਕੁ ਤਾਕਤ ਹੈ ਨਹੀਂ ਬੁੜੀਏ ਬਸ ਕਰ ਬਸ ਕਰ ਘਰੇ ਹੈਗਾ ਵੀ ਕੋਈ ਨਹੀਂ ਹੈਗਾ ਅੰਦਰ ਬੰਦ ਕਰਕੇ ਕੁੱਟੂ ਇਹਨਾਂ ਨੇ ਯਾਦ ਰੱਖੇਗੀ ਅੰਦਰ ਮੈਨੂੰ ਕਿਉਂ ਲਜਾਏਂਗੀ ਇੱਥੇ ਹੀ ਕੁੱਟ ਸ਼ਰਿਆਮ ਬੈਠੀਆਂ ਵਿਹੜੇ 'ਚ ਤੂੰ ਹੱਥ ਤਾਂ ਲਾ ਕੇ ਦੇਖ ਮੇਰੇ ਕੋਈ ਗੱਲ ਨਹੀਂ ਤੂੰ ਖੜ ਜਾ ਤੇਰੀ ਨਾਨੀ ਦਾ ਵੀ ਚੇਤੇ ਮੈਂ ਖੜ ਤੂੰ ਖੜ ਤੂੰ ਮੈਂ ਲੋਕੋ ਮਾਰਤੀ ਵੇ ਮਾਰਤੀ ਵੇ ਛਡਾਇਓ ਵੇ ਹਾਏ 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 ਮੈਂ ਮਰ ਹਾਏ ਹਾਏ ਤੂੰ ਮਾਰਤੀ ਵੇ ਮਾਰਤੀ ਵੇ ਮੇਰੇ ਸਿਰ ਪਾੜਤਾ ਵੇ ਇਹਨੇ ਲਾਲੀ ਦੀ ਮਿਨੇ ਜੀ ਤਾਂ ਕਰਦਾ ਸੱਚੀ ਪਾੜ ਦਾ ਕਿਵੇਂ ਖੇਖਣ ਕਰਨ ਲੱਗੀ ਐ ਹਾਏ ਵੂ ਮੈਂ ਮਰ ਜਾ ਸਦਾਏ ਹੋਵੇ ਲੋਕੋ ਵੇ ਕਿਤੇ ਸੱਚੀ ਨਾ ਹੋ ਆ ਹੱਥ ਬੰਨੇ ਜਾਨੀ ਆ ਮੈਂ ਕਿਤੇ ਸੱਚੀ ਲੋਕ ਆ ਕੇ ਮੈਨੂੰ ਬੋਲਣ ਲੱਜਣ ਆ ਜਾ ਹੁਣ ਲੱਗਦਾ ਪਤਾ ਬੈਲੀਆਂ ਦੇ ਜ਼ੋਰ ਦਾ ਨਹੀਂ ਸੀਬੋ ਸੀਬੋ ਜਿੰਨੀਆਂ ਚਤਰਾਈਆਂ ਕਿਸੇ ਨੂੰ ਨਹੀਂ ਆਉਂਦੀਆਂ ਮੈਂ ਤੈਨੂੰ ਦੱਸਾਂ ਕਿਤੇ ਪੰਗਾ ਲੈ ਲੈ ਮੇਰੇ ਨਾਲ ਤੂੰ ਹਾਂ ਆਉਂਦੀਆਂ ਮੇਰੇ ਕੰਨੀ ਥਾਪੀਆਂ ਜਗ ਜਗ ਕੇ ਇਹ ਤਾਂ ਥਾਪੀਆਂ ਸੀਬੋ ਨੇ 50 ਵਾਰੀ ਚੱਕੀਆਂ ਨੇ ਤੁਹਾਡੇ 'ਤੇ ਜਿਹੜੀਆਂ ਅੱਜ ਤੂੰ ਮੇਰੇ 'ਤੇ ਚੱਕਣ ਆਉਂਦੀਆਂ ਦੇਖਦਾ ਸਹੀ ਗੱਲਾਂ ਕੀ ਕਰਦੀ ਹੈ ਪੰਗੇ ਲੈਂਦੀ ਆ ਮੇਰੇ ਨਾਲ ਨਹੀਂ ਬਸ ਕਰ ਬੁੜੀਏ ਬਸ ਕਰ ਬਾਲੇ ਡਰਾਮੇ ਕਰ ਲਏ ਤੇ ਨਹੀਂ ਹਟ ਜਾ ਨਹੀਂ ਸੂਤ ਆ ਜਾ ਤੂੰ ਮੈਂ ਤੈਨੂੰ ਦੱਸਤਾ ਇੱਕ ਦਿਨ ਅੱਕੀ ਹੋਈ ਨੇ ਨਾ ਮੈਂ ਸੱਚੀ ਢਾ ਲੈਣੀ ਆ ਫਿਰ ਜਿੰਨਾ ਮਰਜ਼ੀ ਰੌਲਾ ਪਾ ਲਈ ਕਿਸੇ ਨੇ ਨਹੀਂ ਆ ਕੇ ਛਡਾਉਣਾ ਲੋਕ ਤਾਂ ਕਹਿਣਗੇ ਤੇਰੇ ਤਾਂ ਨਿੱਤ ਦੇ ਡਰਾਮੇ ਨੇ ਇਹ ਲੈ ਦੇਖ ਲੈ ਗੱਲਾਂ ਕਿਹੜੀਆਂ ਕਰਦੀ ਹੈ ਨਹੀਂ ਤੂੰ ਆ ਤਾਂ ਸਹੀ ਇੱਥੇ ਥਾਪੀਆਂ ਲੈ ਕੇ ਡਰਾਉਣ ਜਾਣਦੀਆਂ ਹੈਂ ਨਹੀਂ ਮੇਰਾ ਤਾਂ 50 ਘਰਾਂ ਦੇ ਦਬਕਾ ਹੈ ਤੂੰ ਇਕੱਲੀ ਮੈਨੂੰ ਉਹੀ ਗੱਲ ਮੈਂ ਤਾਂ ਤੈਨੂੰ ਹੀ ਨਹੀਂ ਸਮਝਦੀ ਕੁਛ ਜੇ ਕਿ ਤੂੰ ਮੇਰੇ ਦਿਓ ਨਹੀਂ ਚੱਕ ਚੱਕ ਥਾਪੀਆਂ ਰਹਿਣ ਦੇ ਤੂੰ ਟਿਕ ਜਾ ਮੈਂ ਇੱਥੋਂ ਕਿਤੇ ਹੋਰ ਨਾ ਕੋਈ ਦੱਖੂ ਦਾਣੇ ਲੈ ਲਈ ਤੂੰ ਜਾਣ ਦੇ ਮੈਂ ਤੈਨੂੰ ਇੱਥੇ ਆ ਕੇ ਗੋਡਿਆਂ ਥੱਲੇ ਦੇ ਲੂੰ ਨਾ ਤਾਂ ਇੱਥੋਂ ਉੱਠਿਆ ਨਹੀਂ ਜਾਣਾ ਜੇ ਫੜ ਲਈ ਤੈਨੂੰ ਕਿਸੇ ਨੇ ਛਡਾਉਣਾ ਨਹੀਂ ਮੈਥੋਂ ਜਾਣ ਦੇ ਨਹੀਂ ਬੇਬੇ ਆ ਹੱਥ ਬੰਨੇ ਆ ਬਸ ਗਾ ਡਰਾਮੇ ਨਹੀਂ ਮੈਥੋਂ ਨਹੀਂ ਸਹੇ ਜਾਂਦੇ ਪੈਰੀ ਹੱਥ ਲਵਾਲਾ ਸ਼ਾਂਤੀ ਬਖਸ਼ ਦੇ ਘਰੇ ਕਿਉਂ ਹਾਰ ਗਈ ਹਾਰ ਗਈ ਬੋਲ ਬੋਲਦੀ ਕਿਉਂ ਨਹੀਂ ਨਹੀਂ ਮੈਂ ਤਾਂ ਵੱਡੇ ਵੱਡੇ ਹਰਾ ਦੇ ਤੂੰ ਕਿਹੜੇ ਬਾਗ ਦੀ ਮੂਲੀ ਹੈ ਤੂੰ ਜਾਣ ਦਿਆ ਕਰ ਰਹਿਣ ਦਿਆ ਕਰ ਸਮਝ ਸੋਚ ਕੇ ਬੋਲਿਆ ਕਰ ਮੈਂ ਤੈਨੂੰ ਦੱਸਾਂ ਨਹੀਂ ਬੇਬੇ ਆ ਤੇਰੇ ਕੋਲ ਇੱਕਾ ਜਵਾਨੀ ਆ ਹੋਰ ਤੇਰੇ ਕੋਲ ਕੱਖ ਨਹੀਂ ਹੈਗਾ ਟਕਿਆਵਾਂ ਫਿਰ ਨਾ ਟਕਿਆਵਾਂ ਹੈ ਕੋਈ ਗੱਲ ਨਹੀਂ ਹੁਣ ਤਾਂ ਮੈਂ ਜਾਨੀ ਆ ਆਣ ਦੇ ਬਾਪੂ ਨੂੰ ਦੱਸੂ ਉਹਨੂੰ ਮੈਂ ਟਿਕ ਜਾ ਮੈਂ ਤੈਨੂੰ ਦੱਸਾਂ ਹਾਂ ਆਊਗਾ ਬਾਪੂ ਦੱਸੂ ਕੋਈ ਨਹੀਂ ਮੁਰੇ ਆ ਆ ਜਾ ਨਾ ਤੈਨੂੰ ਦੱਸਾਂ ਨਾਲੇ ਬਾਪੂ ਨੂੰ ਦੱਸੂ ਪਤਾ ਵੜ ਜੇ ਬਾਪੂ ਘਰੇ ਅੱਜ ਹਾਂ ਬਾਪੂ ਦੀ ਐਸੀ ਦੀ ਤੈਸੀ ਅੱਜ ਮੈਂ ਕਰੂੰ ਓਏ ਉਰੇ ਲੈ ਕੇ ਆਏ ਤੇਰਾ ਇਲਾਜ ਕਰਾਉਣ ਮੰਮੀ ਹੋਰ ਓਏ ਆ ਮੇਰਾ ਮਾਸੜ ਕਰਦਾ ਮਾੜਾ ਜਿਹਾ ਹੱਡਾਂ ਪੈਰਾਂ ਦਾ ਕੰਮ ਤੇਰੀ ਬਾਂਹ ਦਿਖਾ ਕੇ ਦੇਖ ਲਾਂਗੇ ਨਾ ਭਾਈ ਮੈਨੂੰ ਤਾਂ ਸੰਗ ਜੀ ਲੱਗਦੀ ਹੈਗੀ ਲੈ ਦੁੱਖ ਮੂਰੇ ਸੰਗ ਕਾਦੀ ਆ ਸਭ ਖਰੀ ਠੀਕ ਕਰ ਦੂਗਾ ਸਤਿ ਸ਼੍ਰੀ ਅਕਾਲ ਭਾਈ ਸਤਿ ਸ਼੍ਰੀ ਅਕਾਲ ਹੈ ਓਏ ਆ ਭਾਈ ਕੀ ਗੱਲ ਬਾਂਹ ਬੰਨੀ ਫਿਰਦੇ ਹੋਏ ਸੁੱਖ ਵੀ ਆ ਬਾਂਹ ਜੀ ਕੀ ਦੱਸਾਂ ਤੇਰੇ ਕੁੜਮ ਨੇ ਤੋੜਤੀ ਨਾਲੇ ਤੇਰਾ ਮੁੰਡਾ ਤੀ ਨਾਲੇ ਦੁਰ ਫਿੱਟੇ ਮੂੰ ਓਏ ਉਹਨਾਂ ਨੇ ਕਾਹਤੋਂ ਤੋੜਤੀ ਭਾਈ ਓਏ ਕਾਹ ਨੂੰ ਮਸੜਾ ਤੂੰ ਇੱਧਰ ਆ ਤੈਨੂੰ ਮੈਂ ਸਮਝਾਉਣਾ ਗੱਲ ਕੀ ਗੱਲ ਉਰੇ ਆ ਮਸੜਾ ਤੈਨੂੰ ਮੈਂ ਕੀ ਦੱਸਾਂ ਇਹਨ ਤਾਂ ਮੇਰੀ ਮਾਂ ਨੂੰ ਤਾਂ ਕਾਸਰ ਹੋ ਰਹੀ ਆ ਬਹੁਤ ਤੇਰਾ ਭਲਾ ਹੋ ਜੇ ਹੋਰ ਮੱਗਰ ਆਰ ਮੇਰੇ ਪਾਪੇ ਨੇ ਦੇਖ ਲਈ ਬਸ ਉਹਨਾਂ ਦੇ ਗਲ ਪੈ ਗਈ ਇਹ ਤਾਂ ਅੱਛਾ ਵੀ ਇਹਨਾਂ ਨੇ ਮੇਰੀ ਬਾਂਹ ਤੋੜੀ ਆ ਟੁੱਟੀ ਤਾਂ ਇਹਦੀ ਆਪਦੇ ਆਪ ਆ ਡਿੱਗ ਕੇ ਕੋਈ ਤਾਂ ਏਡੀਆਂ ਏਡੀਆਂ ਅੱਖਾਂ ਕੱਢ ਲੈਂਦੀ ਆ ਔਰ ਆਂ ਚੱਕ ਕੇ ਪੈ ਜਾਂਦੀ ਆ ਚਾਰੇ ਪੈਰ ਅਗਰ ਕਣੀ ਅੱਛਾ ਜੀ ਹੋਰ ਮੈਨੂੰ ਤਾਂ ਡਰ ਲੱਗਦਾ ਬਈ
ਓਏ ਹੁਣ ਕੀ ਕਰੀਏ ਫਿਰ ਹੈ ਕਰਨਾ ਕੀ ਆ ਮਸੜਾ ਮੈਂ ਤਾਂ ਤੇਰੇ ਕੋਲ ਲੈ ਕੇ ਆ ਗਿਆ ਬਈ ਤੂੰ ਐ ਸਾਵਾ ਆਪਦਾ ਜਿਵੇਂ ਮਰਜ਼ੀ ਕਰ ਵੀ ਦੇਖਦੇ ਆ ਫਿਰ ਕਰਦੇ ਥੱਪਾ ਕਰਦੇ ਕਰਦੇ ਆ ਕੋਈ ਅਰਗ ਚ ਉਹ ਪਹਿਲਾਂ ਤਾਂ ਆਪਣਾ ਉਹ ਮੁੰਡਾ ਸੀਰੀ ਹੁੰਦਾ ਜੀ ਉਹ ਕਰ ਲਾਂਗਾ ਜੀ ਹੁਣ ਉਹ ਆ ਗਿਆ ਹੁਣ ਹੋਰ ਹੈ ਹੁਣ ਭਾਈ ਪਹਿਲਾਂ ਤਾਂ ਮੈਂ ਵੀ ਕਰ ਲਾਂ ਦੀ ਮਣਾ ਮੋਟਾ ਖੱਬਾ ਸਜਾ ਚੱਲ ਦੇਖਦੇ ਆ ਜਾ ਕਰ ਮੈਨੂੰ ਤਾਂ ਡਰ ਲੱਗਦਾ ਇਹ ਤਾਂ ਮਸਲਾ ਉਹ ਭਾਈ ਕੀ ਹੋ ਗਿਆ ਤੁਹਾਨੂੰ ਇਹ ਚਾਣ ਚੱਕ ਕੀ ਕਰ ਲੈ ਕੰਮ ਹੋਣਾ ਕੀ ਆ ਜੀ ਤੁਹਾਨੂੰ ਦੱਸਦਾ ਦਿੱਤਾ ਤੇਰੇ ਕੁੜਮ ਨੇ ਤੋੜੀ ਆ ਬਾਂਝੀ ਚੱਲ ਆ ਜਾ ਬਾਈ ਮੰਜੇ ਬੈਠੋ ਆ ਜਾ ਆ ਜਾ ਬੀਬੀ ਆ ਜਾ ਦੇਖਦੇ ਆ ਕਰਨੇ ਕੀ ਲੋਟ ਮਾੜਾ ਕਰਾਂਗੇ ਬਜਾ ਹੁਣ ਆ ਕੇ ਜਾ ਨਹੀਂ ਲੱਗਦਾ ਕਿਤੇ ਬਾਹਮ ਰੋਡ ਦੇ ਵੀ ਬਾਈ ਬਾਹਮ ਰੋਡ ਦਾ ਆ ਜਾ ਮੈਂ ਤਾਂ ਹੀ ਦਾ ਰਿਸ਼ਤੇਦਾਰ ਬੰਦੇ ਕੋਲ ਲੈ ਕੇ ਆ ਤਾਂ ਕੋਈ ਨਾ ਮੈਂ ਇੱਥਾਂ ਆਪਾਂ ਨੇ ਦੇਖਦਾ ਹਾਂ ਹੋਰ ਹੁਣ ਸੋਨੂੰ ਤਾਂ ਨਹੀਂ ਖਾਲੀ ਮੂੰਹ ਤੇ ਆ ਜਾਂਦਾ ਮੈਨੂੰ ਤਾਂ ਕੀ ਦਾ ਉਹ ਪਿੰਡੋਂ ਆ ਰਹੇ ਨੇ ਮੁੰਡੇ ਬੁਲਾਉਂਦੇ ਤੇ ਉਹ ਅੱਗੇ ਬਾਹ ਨਾਲ ਨਾ ਲੱਗਿਆ ਕਰ ਦੁਖਦੀ ਆ ਬਾਹ ਉਹ ਕੋਈ ਨਾ ਮਸੜਾ ਕਰਦੇ ਲੋਟ ਮਾਣ ਹਾਂ ਦੇਖਦਾ ਭਈ ਇਹ ਮੈਨੂੰ ਐ ਦੱਸੋ ਕਾ 1 ਵਜੇ ਟੁੱਟੀ ਆ ਬਾਹ ਛੁੱਟੀ ਕੀ ਟਾਈਮ ਸੀ ਉਦੋਂ ਕੋਈ ਟਾਈਮ ਦਾ ਪਤਾ ਮੇਰੇ ਤਾਂ ਯਾਦ ਨਹੀਂ ਟਾਈਮ ਤਾਂ 11 ਕ ਵੱਜ ਰਹੇ ਹੋਣੇ ਦਿਨ ਕਿਹੜਾ ਸੀ ਦਿਨ ਤਾਂ ਬਸ ਆ ਹੁਣੇ ਲੰਘਿਆ ਮੰਗਲਵਾਰਤੀ ਬਸ ਬਸ ਫੇਰ ਉਹ ਤੇਰਾ ਭਲਾ ਹੋ ਜੇ ਮੰਗਲਵਾਰ ਨੂੰ ਤਾਂ ਉਹੀ ਦੁਨੀਆ ਕੋਈ ਕਿਤੇ ਦੀਵਾ ਲਾਉਂਦੀ ਆ ਕਿਤੇ ਧਰਦੀ ਆ ਕੋਈ ਕਿਤੇ ਮੰਗਲਵਾਰ ਨੂੰ ਤਾਂ ਬਹੁਤ ਘੱਟ ਵੱਧ ਲਿਖਣਾ ਚਾਹੀਦਾ ਬਾਹਰ ਨਾਲੇ ਉਹੀ ਚੱਕਰ ਆ ਮਸੜਾ ਕੀ ਗੱਲ ਆ ਹੋਵੇ ਕਿਵੇਂ ਨਾ ਹਾਂ ਤੈਨੂੰ ਨੀ ਪਤਾ ਬੀਬੀ ਉਹ ਪੁੱਛ ਰਿਹਾ ਵੀ ਆਪੇ ਕਰੂਗਾ ਫਿਰ ਅੱਜ ਕੱਲ ਤਾਂ ਲੋਕ ਬਹੁਤ ਕਰਦੇ ਨੇ ਮੈਂ ਕਹਿੰਦਾ ਆਪਦੇ ਸਕੀ ਕਰ ਜਾਂਦੇ ਨੇ ਤੈਨੂੰ ਨੀ ਪਤਾ ਨਾ ਪਤਾ ਲੱਗਣ ਦੇਣਾ ਖੇਤ ਨੂੰ ਜਾਂਦਾ ਕਿਤੇ ਨਾ ਕਿਤੇ ਕਹਿੰਦਾ ਹੋਰ ਚੱਲ ਕੋਈ ਨਾ ਮੈਂ ਕਰਦਾ ਨੀ ਗਾ ਮੈਂ ਮਾੜੀ ਜਿਹਾ ਆ ਗਿਆ ਹੱਥ ਪੈਰ ਧੋਆ ਮੜ ਜਾ ਮੈਂ ਫੇਰ ਕਰਦਾ ਖਲ ਹਾਂ ਹੋਰ ਹੋਰ ਬੀਬੀ ਲਾਈ ਮੱਗਰ ਸਿੰਘ ਆਪਾਂ ਤਾਂ ਹੋ ਗਏ ਤਿਆਰ ਹੁਣ ਇਹਨੂੰ ਕੱਢੀਏ ਬਾਹਰ ਉਹ ਸੱਜ ਰਿਹਾ ਆ ਜਾ ਹੁਣ ਆਉਣੇ ਆ ਟਾਈਆਂ ਫਾਈਆਂ ਲਾ ਲੈਣ ਦੇ ਮੈਨੂੰ ਮਾਰੀਆਂ ਮੋਟੀਆਂ ਤੇਲ ਤੂਲ ਦੱਪਾ ਆ ਕੀ ਹੈ ਆ ਕੀ ਇਹ ਕੀ ਹਾਂ ਇਹ ਜਵਾਨੀ ਪਰ ਇਹਦੇ ਕੰਮ ਨੇ ਕਮਾ ਲਿਆ ਕਹਿੰਦੇ ਆ ਕੀ ਉਹ ਮੇਰੇ ਵੀਰ ਆਪਾਂ ਰਿਸ਼ਤਾ ਦੇਖਣ ਜਾਣਾ ਆਪਾਂ ਜੇ ਕੁੜੀ ਲੈ ਕੇ ਆਉਣੀ ਕੋਈ ਨਹੀਂ ਜੇ ਪਸੰਦ ਆ ਗਈ ਤਾਂ ਲੈ ਵੀ ਆਵਾਂਗੇ ਕੋਈ ਚੱਕਰ ਨਹੀਂ ਥੋੜੀ ਲੈ ਕੇ ਆਵਾਂਗੇ ਲੈ ਹੋਰ ਸੇਰੇ ਬੰਨ ਕੇ ਜਾਣੇ ਨੇ ਆਪਾਂ ਨੇ ਫਿਰ ਜਿੱਥੇ ਲੈ ਕੇ ਆਉਣੀ ਆ ਅੱਛਾ ਹਾਂ ਤੇ ਮੇਰੀ ਗੱਲ ਸੁਣ ਲਾ ਹਾਂ ਪਹਿਲਾਂ ਤਾਂ ਪਕਾਈ ਮਾਰਤੀ ਕੋਈ ਉੱਥੇ ਜਾ ਕੋਈ ਕੋਈ ਪਕਾਈ ਨਾ ਮਾਰਨ ਲੱਗ ਜੀ ਉੱਥੇ ਉੱਥੇ ਤਾਂ ਪਕਾਈ ਮੇਰੇ ਤੋਂ ਵੱਜਦੀ ਨੀ ਗੱਲ ਸੁਣ ਲਓ ਮੇਰੀ ਇੱਕ ਹਾਂ ਤੁਸੀਂ ਨਾ ਵਿੱਚਾ ਬਾੜ ਚ ਬੁਝਿਆ ਜਾਂ ਤੜਾਇਓ ਪਹਿਲਾਂ ਨਾ ਕੰਮ ਕਰ ਹਾਂ ਮੇਰੇ ਤੋਂ ਨਹੀਂ ਚੱਲ ਹੁੰਦਾ ਇਹ ਕੰਮ ਜਾ ਲੈ ਦੇਖ ਹਾਂ ਮੈਂ ਜਵਾਨੀ ਫਿਰੇ ਬੜੀਆਂ ਪਟਾਂਗਾ ਵੱਡੀਆਂ ਨੇ ਉਹ ਯਾਰ ਉਹ ਸੁਧਾਰ ਕਰਿਆ ਮੈਂ ਹਾਂ ਨਹੀਂ ਮੇਰੇ ਤੋਂ ਹਲ ਚਲ ਜੀ ਹੁੰਦੀ ਹੈ ਕਿ ਚਰਾ ਤਰ ਚਲਾਕੀਆਂ ਜੀਆਂ ਮੈਂ ਕੀ ਚਲਾਕੀ ਕਰਤੀ ਬਈ ਕਦੇ ਚਿੜੀਆਂ ਦਾ ਚੋਗਾ ਜਾ ਉਧਰ ਕਦੇ ਇਧਰ ਇਹ ਕੰਮ ਨਹੀਂ ਕਰਨਾ ਮੈਂ ਕੀ ਚਲਾਕੀ ਇਹ ਕੰਮ ਨਹੀਂ ਕਰਨਾ ਇੱਕ ਤਾਂ ਮੈਂ ਤੈਨੂੰ ਯਾਰ ਸਾਕ ਕਰਾ ਰਿਹਾ ਕਿ ਤੂੰ ਚਲਾਕੀਆਂ ਕਹਿਣ ਲੱਗ ਰਿਹਾ ਸਾਕ ਦਾ ਜਿਹੜਾ ਹੂ ਹੂ ਕੀ ਫਿਰ ਕਮਾਲ ਦੀ ਗੱਲ ਹੈ ਯਾਰ ਫਿਰ ਉਰੀ ਉਹ ਕਰੀਏ ਨਾ ਸਾਕ ਦਾ ਜਿਹੜਾ ਕਰਾਉਣਾ ਕਰਾਉਣਾ ਹੀ ਕਰਾਉਣਾ ਨਾ ਆ ਸ਼ਹਿਰੀਆਂ ਨਹੀਂ ਚਲਦੀਆਂ ਕਿਆ ਮਤਲਬ ਤੂੰ ਤਾਂ ਉਹੀ ਲਕੀਰ ਕੱਟ ਲਈ ਮੈਂ ਤਾਂ ਜਾਂਦਾ ਨਹੀਂ ਇਹਦਾ ਵਿਚੋਲੇ ਤੋਂ ਕਰਾਉਣੀ ਆ ਫੱਕਾ ਠੱਕਾ ਖੜਾ ਹੋ ਨਾ ਮੈਂ ਨਹੀਂ 30,000 ਦੇ 30 ਮਿਲ ਜੂ ਚੱਲ ਕੋਈ ਨਹੀਂ ਪੱਕਾ ਹਾਂ ਆ ਜੈਕਟ ਕੀ ਦਿਆ ਨਾਲੇ ਜੈਕਟ ਇਹ ਜੈਕਟ ਜਵਾਨੀ ਬਰੇ ਦੀ ਐ ਲੈ ਸਾਮੀ ਬੈਠਾ ਲੈ ਹੋਰ ਮੈਨੂੰ ਪਤਾ ਦੀ ਮਹਾ ਇਹ ਤੇਰੀ ਸੱਸ ਤਾਂ ਰਹਿੰਦੀ ਨਹੀਂ ਅੱਛਾ ਪਤਾ ਦੀ ਕਾਲ ਨਗੇੜੀ ਕਾਲੀ ਜੀਭ ਵਾਲੀ ਕਾਨੂੰ ਕੱਟਦੀ ਐ ਮੇਰੇ ਅੱਛਾ ਪਤਾ ਦੀ ਮੈਨੂੰ ਵੀ ਦੁਬਾਰੇ ਵਿਆਹ ਕਰਾਉਣ ਜੈਕਟ ਸਾਮੀ ਹੋਈ ਐ ਇਹ ਤਾਂ ਕਰਕੇ ਹੁਣ ਵਿਚੋਲੇ ਲਵੇ ਜਾਣਾ ਉਹਨੂੰ ਮਿਲਣਾ ਵੀ ਸਾਕ ਸੂਕ ਕਰਾ ਪਰਾਂ ਕੋਕਾ ਫਿੱਟ ਕਰ ਅਸੀਂ ਚੱਲਦੇ ਹੋਈਏ ਫਿੱਟ ਤਾਂ ਹੋਇਆ ਪਿਆ ਕੋਕਾ ਅੱਛਾ ਹਾਂ 30,000 ਰੁਪਏ ਦੇ ਦੀ ਕੋਕਾ ਦਾ ਜਮੀ ਜਿੰਦਾਬਾਦ ਮੁਰਦਾਬਾਦ ਕਰ ਰਹੇ ਹਾਂ ਕਿਹੜੀ ਗੱਲ ਹੈ ਪੈਸਾ ਤਾਂ ਆਉਣੀ ਜਾਣੀ ਮਾਇਆ ਠੀਕ ਲੈ ਲਈ ਕੋਈ ਗੱਲ ਨਹੀਂ ਚੱਲ ਆ ਜਾ ਆ ਜਾ ਉੱਥੇ ਜਾ ਕੇ ਜੇ ਕੋਈ ਝੱਗ ਖੜੀ ਹੈ ਨਾ ਆਪਣੀ ਤਾਂ ਫੇਰ ਸੋਚਣੀ ਮੈਨੂੰ ਔਰ ਤੂੰ ਦੇਖ ਲਈ ਕਾਕਾ ਜੀ ਜੇ ਮੇਰੀ ਬਦਨਾਮੀ ਕਰਾਤੀ ਮੇਰੇ ਤੋਂ ਬੁਰਾ ਨਹੀਂ ਹੈਗਾ ਇਹ ਸੁਣ ਲੈ ਮੇਰੀ ਗੱਲ ਕੋਈ ਨਹੀਂ ਓਏ ਅੱਛਾ ਭਈ ਐਂ ਦੱਸੋ ਹਾਂ ਮਸੜਾ ਕੀ ਤਕਲੀਫ ਆ ਤੁਹਾਨੂੰ ਤਕਲੀਫ ਤਾਂ ਮਸੜਾ ਮੈਂ ਦੱਸਦਾ ਐਡੀ ਐਡੀ ਅੱਖਾਂ ਕੱਢ ਲੈਂਦੀ ਆ ਚਾਰੇ ਪੈਰ ਚੱਕ ਕੇ ਪੈ ਜਾਂਦੀ ਆ ਕਾਏ ਵੱਜੇ ਹੋਏ ਤੇ ਭਾਈ ਉਹ ਟਾਈਮ ਦੇ
ਟਾਈਮ ਤਾਂ ਉਹੀ 10-11 ਵਜੇ ਤੇ ਦਿਨ ਜਾਦਾ ਵੀ ਦਿਨ ਕੀ ਦੀ ਕੁਛ ਮੰਗਲਵਾਰ ਸੀ ਭਾਈ ਦੀਂਦਾ ਵੀ ਆ ਕੁਛ ਤੁਹਾਨੂੰ ਮੇਰਾ ਪਾਪਾ ਦੀਂਦਾ ਅੱਛਾ ਜੀ ਹਾਂ ਚੱਲ ਭਾਈ ਤੈਨੂੰ ਤਾਂ ਮੈਂ ਫੇਰ ਦੇਖੂ ਭਾਈ ਖੜਾ ਹੋ ਮਲਾ ਮੜਿਆ ਕੀ ਹੋ ਗਿਆ ਜੀ ਮੈਨੂੰ ਐਂ ਦੱਸ ਮਰੀਜ਼ ਤੂੰ ਆ ਕੇ ਇਹ ਆ ਮੇਰੀ ਮਾਂ ਤੂੰ ਕਾਹਨੂੰ ਬੋਲੀ ਜਾਂਦਾ ਵਿੱਚ ਤੂੰ ਕੰਜਰਾ ਕਿਉਂ ਵਿੱਚ ਬਾਲ ਚ ਬੋਈਆ ਤਲਾਈ ਜਾਂਦਾ ਪਹਿਲਾਂ ਮੈਨੂੰ ਐਂ ਦੱਸ ਹੈ ਮੇਰਾ ਉਹੀ ਜ਼ੋਰ ਲੱਗਿਆ ਲਗਾ ਰਹਿ ਗਿਆ ਮੈਂ ਤਾਂ ਦੱਸਦਾ ਸੀ ਦੱਸਦਾ ਸੀ ਨਾਲੇ ਹੋਰ ਦੱਸਦਾ ਸੀ ਮਾਤਾ ਕੰਜਰ ਨੇ ਮੈਂ ਨਹੀਂ ਉਰੇ ਖੜਦਾ ਮੈਨੂੰ ਕੁੱਟਣ ਪੈ ਜਾਣੇ ਮੈਂ ਤਾਂ ਜਾਣਾ ਤਾਂ ਫਿਰ ਤੂੰ ਤਾਰਾ ਲੈਣ ਨੂੰ ਬੋਲਦਾ ਮੈਂ ਤਾਂ ਇਲਾਜ ਕਰਾਉਣ ਆਇਆ ਸੀ ਮੈਂ ਦੱਸ ਰਿਹਾ ਸੀ ਤੈਨੂੰ ਇਲਾਜ ਕਰਾਉਣ ਨਾਲੇ ਹੋਰ ਕਰ ਹੈ ਕਦੇ ਵਾਸਤੇ ਇਸ ਤਰ੍ਹਾਂ ਵਿਗਿਆਨੀ ਸ਼ਾਇਦ ਵਿੱਚ ਨੀ ਬੋਲਦੇ ਹੁੰਦੇ ਆਪੇ ਬੋਲੂ ਇਹ ਇਹਦਾ ਮੂੰਹੋਂ ਬੋਲੂਗੀ ਬੋਲਿਆ ਤੂੰ ਪਹਿਲੀ ਵਿੱਚ ਬੋਲੀ ਜਾਂਦਾ ਪੁੱਛ ਲਾ ਕਾਹਨੂੰ ਭਾਈ ਤੂੰ ਕਾਹਨੂੰ ਬੋਲੀ ਆ ਦੱਸ ਹਾਂ ਸੁਣ ਕਰਤਿਆ ਹੋਰ ਹੁਣ ਉਹ ਮੈਂ ਨੀ ਪੁੱਛਦਾ ਜੋ ਤਾਂ ਤੋਂ ਪੁੱਛਦੇ ਤੋ ਤਾਂ ਵੀ ਭਾਈ ਦੱਸ ਕੀ ਆ ਕੀ ਨਾ ਹੋਰ ਹੁਣ ਇਹ ਬੋਲੀ ਗਿਆ ਵਿੱਚ ਹੋਰ ਹੁਣ ਮੈਂ ਹੁਣ ਤਾਂ ਬਾਗੇ ਵਾਪਸ ਉਹ ਮੈਂ ਨੀ ਦੱਸ ਸਕਦਾ ਭਾਈ ਕੁਛ ਬਸ ਆ ਮੈਂ ਗੱਲ ਕਰੀ ਤੀ ਉਹਦੇ ਨਾਲ ਹਾਂ ਉਹ ਬੈਠਾ ਮੈਨੂੰ ਨੀ ਪਤਾ ਬੀਬੀ ਹਾਂ ਹੋਰ ਹੁਣ ਐਵੇਂ ਵਿੱਚ ਨੀ ਬੋਲਦੇ ਹੁੰਦੇ ਯਾਰ ਬੰਦਾ ਪੁੱਛਣ ਲੱਗ ਰਿਹਾ ਮਰੀਜ਼ ਨੂੰ ਵੀ ਭਾਈ ਕੀ ਤਕਲੀਫ ਆ ਕਿਹੜਾ ਟਾਈਮ ਦੀ ਉਹ ਫਿਰ ਉਹ ਕਿਉਂ ਡੋਕਿਆਂ ਨੂੰ ਬੋਲਦਾ ਮੈਂ ਪੁੱਛਦਾ ਨਾ ਤੈਨੂੰ ਆ ਭਾਈ ਤੂੰ ਦੱਸ ਦੇ ਤੂੰ ਦੱਸ ਤੂੰ ਬੋਲਦੀ ਉਹ ਬੋਲੀ ਜਾਂਦਾ ਹੈ ਤੈਂ ਕੜੀ ਲੈਣੀ ਆ ਦੱਸ ਉਹ ਮੰਨ ਲਾ ਉਹ ਮੰਗੇ ਉਰੇ ਆ ਪੁੱਤ ਮਿਲੋ ਉਰੇ ਆਪਣੇ ਜਾ ਹੋਰ ਦੱਸ ਕੀ ਕਰੇ ਹੋਰ ਕੁੱਟਦਾ ਤੇ ਨੀ ਆਏ ਮੰਨ ਲਾ ਆਇਆ ਉਹ ਪੁੱਤ ਮੈਂ ਤੈਨੂੰ ਦੱਸਾਂ ਗੱਲ ਗੁੱਸਾ ਨਾ ਕਰੀ ਮੈਂ ਨੀ ਕੁੱਟਦਾ ਸੀ ਉਸ ਟਾਈਮ ਉਹ ਤਾਂ ਤੋਂ ਆਏ ਹੋਏ ਤੇ ਹੋਰ ਕਾਹਨੂੰ ਆਏ ਹੋਏ ਭੂਤ ਤਾਂ ਮੇਰੇ ਕੜ ਕਾਹਨੂੰ ਭੂਤ ਐਵੇਂ ਹੀ ਨੀ ਹੈ ਵਿੱਚ ਬੋਲਦੇ ਹੁੰਦੇ ਕਦੇ ਬਾਅਦ ਦੱਸੋ ਜੀ ਸਾਨੂੰ ਹੋਰ ਕੀ ਰਿਹਾ ਹੈਗਾ ਮੇਰੇ ਤਾਂ ਸਮਝ ਤੋਂ ਬਾਹਰ ਆ ਗੱਲ ਉਹ ਕੋਈ ਨਾ ਭਾਈ ਕਰਦੇ ਆ ਮਜਾ ਕੋਈ ਹੋਰ ਹੁਣ ਮਸਾਂ ਤਾਂ ਦੱਸ ਮੈਂ ਗਾਹਾਂ ਗੱਲ ਮਿਲਾਈ ਤੀ ਹੈ ਤੂੰ ਐਵੇਂ ਵਿੱਚ ਬੋਲੀ ਗਿਆ ਹੈ ਐਵੇਂ ਹੀ ਵਿੱਚ ਬੋਲਦੇ ਹੁੰਦੇ ਕੋਈ ਗੱਲ ਗੁੱਸਾ ਨਾ ਕਰੀ ਸਿਆਣਿਆਂ ਦਾ ਗੁੱਸਾ ਨਹੀਂ ਕਰਦੇ ਹੁੰਦੇ ਆਹੋ ਮੈਂ ਸਾਡਾ ਕੁੱਟਦਾ ਦਾਦਾ ਥਰਡ ਥਰਡ ਕੋਈ ਨਾ ਕੋਈ ਨਾ ਹੋਰ ਆ ਹਾਂ ਉਰਾ ਹੋ ਚੱਲ ਤੈਨੂੰ ਗੱਲ ਦੱਸੂ ਕਮਣੀ ਮੈਨੂੰ ਠੰਡ ਹੋ ਗਈ ਚੱਲ ਪੇਗ ਲਵਾ ਦੋ ਹੋਰ ਆਈ ਮੀਨ ਜੋ ਪਹਿਲਾਂ ਦੱਸ ਮੈਨੂੰ ਦੱਸ।